ਅਸਲਾਮ ਅਲੈਕੁਮ। ਉਮੀਦ ਕਰਨਾ ਸਾਰੇ ਦੋਸਤ ਠੀਕ ਹੋ ਸਨ। ਅਤੇ ਦੋ ਦਿਹਾੜੇ ਕੋਈ ਖਾਸ ਉਸ ਤਰੀਕੇ ਨਾਲ ਗੱਪਸ਼ੱਪ ਨਹੀਂ ਹੋਈ। ਬਾਰਿਸ਼ ਸੀ ਅਤੇ ਕੁਦੇ ਜਾਈ ਨਾ ਇਸ ਰਹਿ ਸਕਿਆ। ਤਾਂ ਮੈਂ ਚਲੋ ਹੁਣ ਜੁਲਿਆ ਕੁਰੇ ਦਰਿਆ ਵਾਲੀ ਸਾਈਡ ਕੁਦੇ ਰੌਣ ਲਾਈ ਛਨੇ ਹਾਂ। ਅਤੇ ਨਾਲ ਤੁਸਾਂ ਨਾਲ ਵੀ ਗੱਪਸ਼ੱਪ ਵੀ ਹੋ ਸੀ। ਤੁਸੀਂ ਵੀ ਨਾਲ ਥੋੜ੍ਹਾ ਨਜ਼ਾਰਾ ਕਰਾਉਣਾ ਦਰਿਆ ਨੂੰ ਜੁਲਿਆ। ਹੁਣ ਉੱਥੇ ਜੁਲੀ ਤਾਂ ਅਸੀਂ ਦੱਸਦੇ ਹਾਂ ਕਿ ਅਸੀਂ ਆਇਆ ਸਾ ਦਰਿਆ ਪਰ ਜੁਲੀ ਤਾਂ ਅਸੀਂ ਮਾਹੌਲ ਦੱਸਾਂ। ਤਾਂ ਆਈ ਹਾਂ ਦਰਿਆ ਪਰ ਤਾਂ ਕਾਫੀ ਖੂਬਸੂਰਤ ਮਾਹੌਲ ਆ ਅਤੇ ਕਹਿੰਦੇ ਦਰਿਆ ਕਾਫੀ ਆਇਆ ਵਾ ਅਤੇ ਕਹਿੰਦੇ ਗੰਦਾ ਹੀ ਆ ਕਾਫੀ। ਦੋ ਦਿਨ ਲਗਾਤਾਰ ਬਾਰਿਸ਼ਾਂ ਲੱਗੀਆਂ ਰਹੀਆਂ ਤਾਂ ਉਸ ਵਜ੍ਹਾ ਤੋਂ ਦਰਿਆ ਕਾਫੀ ਗੰਦਾ ਆ। ਮੁੰਡੇ ਹੁਣ ਅਸ਼ਨੇ ਪਏ ਤਾਂ ਬੇਸਾਂ ਇੱਥੇ ਗੱਪ ਸ਼ੱਪ ਵੀ ਲਾਸਾਂ ਤਾਂ ਨਾਲ ਤੁਸਾਂ ਕੀ ਮਾਹੌਲ ਦੱਸਾਂ। ਮੈਂ ਚਲੋ ਨਾਲ ਥੋੜ੍ਹਾ ਜਿਹਾ ਸ਼ੁਗਲ ਮੇਲਾ ਤੁਸੀਂ ਵੀ ਦੱਸਿਆ। ਇਰਾਦਾ ਸਾ ਘੰਟੇ ਲਾਂ ਤਾਂ ਬਰਲ ਕੋਈ ਨਾ ਆਉਂਦੇ। ਅੱਜ ਮੁੰਡੇ ਆਏ ਨਹੀਂ ਜੇ ਆਉਣੀ ਹੈ ਲਾਉਣੀ ਹੈ ਤਾਂ ਚਲੋ ਤੱਕਣੇ ਥੋੜ੍ਹੀ ਦੇਰ ਤੱਕ ਜੇ ਆਈਏ ਤਾਂ ਫਿਰ ਅਸਾਂ ਲਾਉਣੇ ਹਾਂ। ਅਤੇ ਜੇ ਘੰਟੇ ਲਾਏ ਫਿਰ ਤੁਸੀਂ ਵੀ ਦੱਸਾਂ। ਮਿਲਣੇ ਇੱਕ ਨਵੀਂ ਵੀਡੀਓ ਨਾਲ। ਮੀਂਹ ਦਿਓ ਇਜਾਜ਼ਤ। ਅੱਲਾ ਹਾਫਿਜ਼।